ਦੋਸਤੋ ਮੈਨੂੰ ਹੁਣੇ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਨੂੰ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੈਂਜ਼ ਕਰਨ ਦਾ ਐਫਰਟ ਕਰਦੇ ਆ ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ ਮਨ ਘੜਤ ਝੂਠੇ ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂ ਗਾ, ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਹਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ, ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ 'ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ ਬਦਲਾਖੋਰੀ 'ਤੇ ਉਤਰੋਗੇ ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁੱਪਕੀਆਂ ਤੋਂ ਡਰਨ ਵਾਲਾ ਨੀਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ ਇੱਕ ਵਾਰ ਨਹੀਂ 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਹਰ ਤਰ੍ਹਾਂ ਦੀ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਬਸਕ੍ਰਾਈਬ ਕਰੋ ਚੈਨਲ ਕਾਸ਼ੀ ਟੀਵੀ। ਹਰ ਅਪਡੇਟ ਦਾ ਸੰਕੇਤ ਮਿਲਦਾ ਰਹੇ ਦਬਾਓ ਬੈਲ ਆਈਕਨ ਅਤੇ ਲਾਈਕ ਕਰੋ ਫੇਸਬੁੱਕ ਪੇਜ ਕਾਸ਼ੀ ਟੀਵੀ।